ਹਾਂਜੀ ਜੋ ਬ੍ਰੋ ਸਤਿ ਸ੍ਰੀ ਅਕਾਲ ਨਮਸਕਾਰ ਤੇ ਅਸਲਾਮ ਵਾਲੇਕਮ ਬਾਈ ਵੈਲਕਮ ਬੈਕ ਗਾਈਜ਼ ਤੁਸੀਂ ਦੇਖ ਰਹੇ ਹੋ ਬਰਾ ਟੀਵੀ ਤੇ ਲਿਆਂਦੀ ਬਾਈ ਇੱਕ ਹੋਰ ਨਵੀਂ ਵੀਡੀਓ ਜਿੱਦਾਂ ਤੁਸੀਂ ਦੇਖ ਸਕਦੇ ਆ ਬਾਈ ਆਪਣਾ ਟਰੈਵਲ ਚੱਟ ਕੀ ਕਰੀ ਜਾਂਦਾ ਹੱਥ ਵਿੱਚ AK-47 ਤੇ ਆਪਣਾ ਝੋਟਾ ਬਾਈ ਪਾਵਰ ਟਰਬੋ 855 FE ਤੇ ਚੈੱਕ ਕਰੋ ਆਪਣਾ ਟਰੈਕਟਰ ਬਾਈ ਘੈਂਟ ਨਾ ਪੂਰੀ ਤੇ ਅੱਜ ਵਾਲਾ ਮੁੱਦਾ ਬਾਈ ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਕੀ ਕਰਨਾ ਗਾ ਸਭ ਤੋਂ ਪਹਿਲਾਂ ਆਪਾਂ ਜਾਣਾ ਖੇਤ ਯਾਰ ਕਿਉਂਕਿ ਮੈਂ ਇੱਥੇ ਬਾਈ ਇਹਨਾਂ ਦੇ ਗੁਆਂਢੀਆਂ ਤੋਂ ਆਪਣਿਆਂ ਤੋਂ ਗੁਆਂਢੀ ਨਹੀਂ ਬਾਈ ਇਹ ਆਪਣੇ ਮਤਲਬ ਦੂਰ ਦੇ ਰਿਸ਼ਤੇਦਾਰ ਕਹਿ ਰਹੇ ਉਹ ਜਿਹਨਾਂ ਦਾ ਘਰ ਇਹਨਾਂ ਤੋਂ ਮੈਂ ਹਲ ਜੇ ਲੈਣ ਆਇਆ ਸੀ ਜਿੱਦਾਂ ਤੁਸੀਂ ਦੇਖ ਸਕਦੇ ਜਿਹੜੇ ਆਪਣੇ ਟਰੈਕਟਰ ਦੇ ਪਿੱਛੇ ਪਾਏ ਆ ਅਤੇ ਇਹ ਹਲ ਲੈ ਕੇ ਜਾਣੇ ਆਪਾਂ ਆਪਣੇ ਖੇਤ ਬਾਈ ਖੇਤ ਤਾਂ ਲੈ ਕੇ ਜਾਣੇ ਆ ਅਤੇ ਖੇਤ ਤੋਂ ਬਾਅਦ ਬਾਈ ਮੈਨੂੰ ਫੋਨ ਆ ਗਿਆ ਆਪਣੇ ਉਹਦਾ ਬੈਨੀ ਜੱਟ ਦਾ ਬੈਨੀ ਜੱਟ ਬਾਈ ਰੇਂਜ ਰੋਵਰ ਜਿਹੜੀ ਉਹਨੂੰ ਦਿੱਤੀ ਸੀ ਨਾ ਆਪਣੀ ਰੇਂਜ ਰੋਵਰ ਮੋਡੀਫਾਈ ਕਰਨੀ ਜਿਹੜੀ ਇਹ ਚੋਰੀ ਕੀਤੀ ਸੀਗੀ ਤੁਹਾਨੂੰ ਯਾਦ ਹੀ ਹੋਣਾ ਸਾਰਿਆਂ ਨੂੰ ਆਹ ਕੀ ਕਰੀਏ ਜੀ ਅਤੇ ਉਹ ਰੇਂਜ ਰੋਵਰ ਬਾਈ ਪੂਰੀ ਉਹਨੇ ਮੋਡੀਫਾਈ ਕਰਤੀ ਹੈ ਮਤਲਬ ਪੂਰੀ ਰਿਪੇਅਰ ਕਰਤੀ ਹੈ ਅਤੇ ਉਹ ਰੇਂਜ ਰੋਵਰ ਆਪਾਂ ਬਾਈ ਨੂੰ ਦੇਣ ਜਾਣੀ ਆ ਆਪਣੇ ਨੂੰ ਆਪਣੇ ਲੈਸਟਰ ਨੂੰ ਬਾਈ ਲੈਸਟਰ ਨੂੰ ਦੇਣ ਜਾਣੀ ਆ ਅਤੇ ਲੈਸਟਰ ਬਾਈ ਇੱਥੇ ਹੀ ਨਹੀਂ ਲੈਸਟਰ ਫਿਰਦਾ ਹੈਗਾ ਪਹਾੜ ਦੇ ਉੱਤੇ ਮੁੰਡਿਓ ਅਤੇ ਹੁਣ ਨਾਲੇ ਆਪਣੀ ਰੇਂਜ ਰੋਵਰ ਆ ਜੂਗੀ ਅਤੇ ਟਰੈਕਟਰ ਦੇਖੋ ਕਿਦਾਂ ਭੱਜ ਲਓ ਬਈ ਬੋਲੋ ਅਰੇ ਯਾਰ ਆਹ ਟਰੈਕਟਰ ਦਾ ਕੰਮ ਵੀ ਕਰਾਉਣ ਵਾਲਾ ਬਾਈ ਨਾਲੇ ਆਪਾਂ ਰੇਂਜ ਰੋਵਰ ਚਲਾਵਾਂਗੇ ਮੁੰਡਿਓ ਅਤੇ ਨਾਲੇ ਆਪਾਂ ਕੀ ਕਹਿੰਦੇ ਹੁੰਦੇ ਆ ਉਹ ਰੇਂਜ ਰੋਵਰ ਨਾਲ ਆਫ ਰੋਡਿੰਗ ਕਰਾਂਗੇ ਪਰ ਉਸ ਤੋਂ ਪਹਿਲਾਂ ਰੇਂਜ ਰੋਵਰ ਦਾ ਟਰੈਕਟਰ ਨਾਲ ਟੋਚ ਨਾ ਪਾ ਕੇ ਦੇਖੀਏ ਬਈ ਪਰ ਕਿੱਥੇ ਯਾਰ ਆਹ ਟਰੈਕਟਰ ਕਿੱਥੇ ਅਤੇ ਰੇਂਜ ਰੋਵਰ ਕਿੱਥੇ ਬਾਬੇ ਤੁਹਾਨੂੰ ਵੀ ਪਤਾ ਰੁਕ ਜਾਓ ਨਾ ਮੈਨੂੰ ਇੱਥੇ ਸਾਈਡ 'ਤੇ ਲਾਉਂਦੇ 2 ਮਿੰਟ ਯਾਰ ਆਹ ਟਮਾਟਰੀ ਕਲਰ ਦਾ ਨਾ ਟਰੈਕਟਰ ਦਾ ਬਾਹਲਾ ਹੀ ਘੈਂਟ ਲੱਗਦਾ ਬਾਬੇ ਤੁਹਾਨੂੰ ਕਿੱਦਾਂ ਲੱਗਿਆ ਬਾਈ ਦੱਸੋ ਯਾਰ ਘੈਂਟ ਵਾਲਾ ਮੁੰਡਾ ਬਾਕੀ ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣਾ ਝੋਟਾ ਇੱਕ ਵਾਰੀ ਕਮੈਂਟ ਜ਼ਰੂਰ ਕਰਿਓ ਅਤੇ ਆਹ ਦੇਖੋ ਮੈਂ ਵੀ ਕਾਫੀ ਟਾਈਮ ਬਾਅਦ ਚਲਾਉਂਦਾ ਪਿਆ ਨਾ ਇਹਨੂੰ ਪਰ ਕਹਿੰਦੇ ਸਿਰਾ ਮੇਰੇ ਵੀਰੇ ਉਹ ਸਿਰਾ ਜਿਵੇਂ ਕਹਿੰਦੇ ਹੁੰਦੇ ਨਾ ਸਿਰਾ ਸਿਰਾ ਹੋਇਆ ਪਿਆ ਬਾਬੇ ਅਤੇ ਹੁਣ ਆਪਾਂ ਬਿਨਾਂ ਕੋਈ ਟਾਈਮ ਖਰਾਬ ਕੀਤੇ ਉਹ ਮਾਰਦਾ ਨਾ ਸੀਟੀ ਬਾਬੇ ਕਿ ਨਹੀਂ ਆਏ ਹਾਏ ਹਾਏ ਨਹੀਂ ਰੀਸਾਂ ਬਾਈ ਅਤੇ ਮੈਂ ਯਾਰ ਮੌਸਮ ਦੇਖੋ ਤੁਸੀਂ ਦਿਨੋਂ ਦਿਨ ਖਰਾਬ ਹੋਈ ਜਾਂਦਾ ਮਤਲਬ ਖਰਾਬ ਤਾਂ ਨਹੀਂ ਯਾਰ ਠੰਡ ਆ ਗਈ ਨਾ ਧੁੰਦ ਜੀ ਪਈ ਆ ਅਤੇ ਆਪਣਾ ਖੇਤ ਕਿੱਧਰ ਆ ਯਾਰ ਮੈਂ ਭੁੱਲਿਆ ਪਿਆ ਓਕੇ ਉੱਪਰੋਂ ਜਾਣਾ ਹੈ ਅਤੇ ਹੁਣ ਮੈਂ ਬਿਨਾਂ ਕੋਈ ਟਾਈਮ ਖਰਾਬ ਕੀਤੇ ਬਾਈ ਜਾਂਦਾ ਗਾ ਆਪਣੇ ਖੇਤ ਅਤੇ ਬੈਨੀ ਜੱਟ ਨੂੰ ਮੈਂ ਯਾਰ ਫੋਨ ਕਰ ਹੀ ਦੇਵਾਂ ਹਨਾ ਬੈਨੀ ਜੱਟ ਨੂੰ ਫੋਨ ਲਾ ਕੇ ਕਹਿ ਦਿੰਦਾ ਕਿ ਅਸੀਂ ਆਉਣ ਲੱਗੇ ਹਾਂ ਖੇਤ ਜੇ ਗੱਡੀ ਉੱਥੇ ਹੈਗੀ ਆ ਤਾਂ ਤੂੰ ਖੇਤ ਹੀ ਲਿਆ ਬਾਈ ਕਿਉਂਕਿ ਉਹ ਕਹਿੰਦਾ ਸੀ ਤੂੰ ਸ਼ੋਰੂਮ ਆ ਜੀ ਮੈਂ ਉਹਨੂੰ ਕਿਹਾ ਨਾ ਬਾਈ ਤੂੰ ਗੱਡੀ ਖੇਤ ਹੀ ਲਿਆ ਉਹਨੂੰ ਮੈਂ ਲਾਉਂਦਾ ਫੋਨ ਬਾਈ ਰੁਕ ਜਾਓ ਤਾਂ ਮੈਂ ਉਹਦਾ ਟਰੈਕਟਰ ਆਪਣਾ ਚੜ੍ਹ ਚੁੱਕਾ ਅਤੇ ਆਪਣਾ ਖੇਤ ਹੈਗਾ ਪਰਲੇ ਪਾਸੇ ਜਿੱਦਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਅਤੇ ਟ੍ਰੈਫਿਕ ਦੇਖੋ ਕਿੱਦਾਂ ਲੱਗਿਆ ਪਿਆ ਨਹੀਂ ਰੀਸਾਂ ਬਾਈ ਪਰ ਆਹ ਯਾਰ ਝੋਟਾ ਬਾਈ ਮੈਨੂੰ ਵਧੀਆ ਲੱਗਦਾ ਪਿਆ ਅਤੇ ਬੈਨੀ ਜੱਟ ਨੂੰ ਮੈਂ ਬਾਈ ਸੱਚ ਮੈਸੇਜ ਕਰਤਾ ਬੈਨੀ ਜੱਟ ਨੂੰ ਮੈਂ ਕਹਿਤਾ ਮੈਂ ਕਿਹਾ ਜਿਹੜੀ ਗੱਡੀ ਆ ਬਾਈ ਰੇਂਜ ਰੋਵਰ ਇਹ ਤੂੰ ਉੱਥੇ ਹੀ ਲਿਆ ਵਾਹ ਇੰਨੇ ਬੰਦੇ ਕਾਹਤੋਂ ਖੜੇ ਹੋਏ ਫਰੈਂਕਲੀ ਜੱਟ ਦੇ ਖੇਤ 'ਚ ਇੰਨੇ ਬੰਦੇ ਕਾਹਤੋਂ ਖੜੇ ਬਾਈ ਪਤਾ ਨਹੀਂ ਕੀ ਚੱਕਰ ਆ ਬਾਈ ਚਲੋ ਆਪਾਂ ਕੀ ਲੈਣਾ ਬਾਈ ਫਰੈਂਕਲੀ ਜੱਟ ਨੂੰ ਵੀ ਮਿਲਣਾ ਬਾਈ ਬਹੁਤ ਅਤੇ ਮੈਂ ਬੈਨੀ ਜੱਟ ਨੂੰ ਫੋਨ ਲਾਤਾ ਮੈਂ ਕਿਹਾ ਬਾਈ ਮੈਂ ਸ਼ੋਰੂਮ ਤਾਂ ਨਹੀਂ ਮੈਥੋਂ ਆ ਹੋਣਾ ਤੂੰ ਗੱਡੀ ਨੂੰ ਖੇਤ ਲਿਆ ਅਤੇ ਬਾਈ ਗੱਡੀ ਉਹ ਬਾਈ ਆਪਣਾ ਖੇਤ ਲਿਆਊਗਾ ਅਤੇ ਫਿਰ ਬਾਅਦ 'ਚੋਂ ਆਪਾਂ ਦੇਣ ਜਾਣੀ ਆ ਉਹ ਗੱਡੀ ਲੈਸਟਰ ਨੂੰ ਅਤੇ ਬਾਅਦ 'ਚੋਂ ਮੌਸਮ ਤੁਸੀਂ ਚੈੱਕ ਕਰੋ ਬਾਈ ਅਤੇ ਲੈਸਟਰ ਫਿਰਦਾ ਗਾ ਬਾਈ ਵੱਡੀ ਪਹਾੜ ਦੇ ਉੱਤੇ ਬਾਬਿਓ ਆਹ ਬਾਈ ਆਪਣੇ ਦੁਸ਼ਮਣ ਆਲੇ ਬੰਦੇ ਆ ਨਾ ਦੇਖਿਆ ਤੁਹਾਨੂੰ ਕੀ ਕਿਹਾ ਸੀ ਟਰੈਵਲ ਜੱਟ ਦੇ ਦੁਸ਼ਮਣ ਪੈ ਗਏ ਨਾ ਪਿੱਛੇ ਤਾਂ ਆਪਾਂ ਕੋਲ ਅਸਲਾ ਰੱਖਿਆ ਇੱਦਾਂ ਕੰਮ ਹੋ ਜਾਂਦਾ ਉੱਤੋਂ ਮੌਸਮ ਵੀ ਬਹੁਤ ਖਰਾਬ ਆ ਬਾਈ ਅਤੇ ਆਪਣੀ ਜਿਹੜੀ ਰੇਂਜ ਰੋਵਰ ਨਾਲ ਕੀ ਕਹਿੰਦੇ ਹੁੰਦੇ ਆ ਆਫ ਰੋਡਿੰਗ ਵੀ ਕਰਾਂਗੇ ਆਪਾਂ ਕਿਉਂਕਿ ਵੱਡੀ ਪਹਾੜ ਦੇ ਉੱਤੇ ਛੱਡਣ ਜਾਣੀ ਆ ਅਤੇ ਨਾਲੇ ਆ ਮੌਸਮ ਦਾ ਆਨੰਦ ਮਾਣੋ ਤੁਸੀਂ ਧੁੰਦ ਪਈ ਪਈ ਆ ਅਤੇ ਪੰਜਾਬ ਦੇ ਕਿਹੜੇ ਇਲਾਕਿਆਂ ਵਿੱਚ ਬਾਈ ਤੁਸੀਂ ਦੇਖਦੇ ਪਏ ਹੋ ਵੀਡੀਓ ਅਤੇ ਤੁਹਾਡੇ ਇਲਾਕੇ ਵਿੱਚ ਧੁੰਦ ਧੁੰਦ ਅਤੇ ਠੰਡ ਵਾਲਾ ਮੌਸਮ ਹੋਇਆ ਪਿਆ ਤਾਂ ਇੱਕ ਵਾਰੀ ਕਮੈਂਟ ਕਰਕੇ ਆਪਣੇ ਇਲਾਕੇ ਦਾ ਨਾਂ ਪਿੰਡ ਦਾ ਨਾਂ ਜ਼ਿਲ੍ਹੇ ਦਾ ਨਾਂ ਜ਼ਰੂਰ ਲਿਖਣਾ ਬਾਈ ਅਤੇ ਆਪਣੇ ਡਰਾਈਵਰ ਜੱਟ ਘੈਂਟ ਹੈ ਨਾ ਗੱਲਬਾਤ ਬਾਈ ਲਓ ਖੇਤ ਆ ਗਿਆ ਹੋਣਾ ਚਾਹੀਦਾ ਬਾਈ ਆਪਾਂ ਖੇਤ ਨੂੰ ਕਾਫੀ ਟਾਈਮ ਬਹੁਤ ਜ਼ਿਆਦਾ ਝੂਟੇ ਦੇ ਟਾਇਰ ਨਾ ਬਾਈ ਬਾਹਲੇ ਉਹ ਆ ਯਾਰ ਇਹਦੇ ਤਾਂ ਕਰਕੇ ਨਾ ਕੁਲੂਲਾ ਹੋ ਜਾਂਦੇ ਆ ਕਦੇ ਕਦੇ ਲਓ ਮੇਰੇ ਵੀਰੋ ਅਰੇ ਬਾਈ ਇਸ਼ਾਰੇ ਇਸ਼ੂਰੇ ਚਲਾ ਲਿਆ ਕਰੋ ਧੁੰਦ ਪਈ ਪਈ ਆ ਬਾਈ ਅੱਗੇ ਕੁਛ ਨਹੀਂ ਦਿਖਦਾ ਤਾਂ ਕਰਕੇ ਆ ਮੈਂ ਡਿੱਪਰ 'ਚ ਲਾ ਲਏ ਆ ਜਿੱਦਾਂ ਤੁਸੀਂ ਦੇਖ ਸਕਦੇ ਤਾਂ ਮੌਸਮ ਬਾਹਲਾ ਖਰਾਬ ਆ ਬਾਈ ਆਰਾਮ ਨਾਲ ਜਾਂਦੇ ਹਾਂ ਆਪਾਂ ਕੋਈ ਚੱਕਰ ਨਹੀਂ ਆ ਦੇਖੋ ਮੁੰਚਣ ਵਾਲੀ ਆ ਬਾਈ ਅਤੇ ਆ ਮੋਟਰਸਾਈਕਲ ਵਾਲੇ ਬਾਈ ਇੱਥੇ ਵੀ ਜਾਂਦੇ ਪਏ ਚੱਕਰ ਕੀ ਆ ਯਾਰ ਮੈਨੂੰ ਇਹਨਾਂ ਦੀ ਨਹੀਂ ਸਮਝ ਲੱਗਦੀ ਪਈ ਮੋਟਰਸਾਈਕਲਾਂ ਦੀ ਕੋਈ ਰੈਲੀ ਰੂਲੀ ਤਾਂ ਨਹੀਂ ਚੱਲਦੀ ਪਈ ਸੱਚ ਯਾਰ ਮੈਂ ਜਿਹੜਾ ਆਪਣਾ ਬਾਈ ਆਪਣਾ ਮੋਟਰਸਾਈਕਲ ਨਹੀਂ ਹੁੰਦਾ ਸੀ ਤੁਹਾਨੂੰ ਯਾਦ ਹੋਣਾ ਜਿਹੜੇ ਆਪਣੇ ਐਪੀਸੋਡ ਦੇਖਦੇ ਆ
ਆਪਣਾ ਮੋਟਰਸਾਈਕਲ ਹੁੰਦਾ ਸੀ ਕੀ ਕਹਿੰਦੇ ਆ ਟਾਲੀ ਵਾਲੇ ਖੇਤ ਤੋਂ ਆਪਾਂ ਇੱਧਰ ਹੀ ਮੋੜ ਦਈਏ ਬਾਈ ਸਪਲੈਂਡਰ ਨਹੀਂ ਹੁੰਦਾ ਸੀ ਆਪਣੇ ਕੋਲ ਯਾਦ ਆ ਨਾ ਤੁਹਾਨੂੰ ਅਤੇ ਉਹ ਆਪਾਂ ਬਾਈ ਮੋਡੀਫਾਈ ਕਰਨਾ ਦੇ ਤਾ ਕਿਹਨੂੰ ਦਿੱਤਾ ਇੱਕ ਨਵਾਂ ਮਕੈਨਿਕ ਲੱਭਿਆ ਆਪਾਂ ਉਹ ਆਪਾਂ ਬਾਈ ਮੋਡੀਫਾਈ ਕਰਨਾ ਦੇ ਤਾ ਅਤੇ ਆਪਾਂ ਆਪਣੇ ਖੇਤ ਪਹੁੰਚ ਚੁੱਕੇ ਹਾਂ ਅਤੇ ਉਹਨੂੰ ਵੀ ਆਪਾਂ ਚੱਕਣਾ ਬਾਈ ਬਹੁਤ ਸੋਹਣਾ ਮੋਡੀਫਾਈ ਕੀਤਾ ਗਾ ਬਾਈ ਉਹ ਆਪਣਾ ਜਿਹੜਾ ਮੋਟਰਸਾਈਕਲ ਹੁੰਦਾ ਸੀ ਅਤੇ ਉਹ ਵੀ ਆਪਾਂ ਲੈਣ ਜਾਣਾ ਗਾ ਪਰ ਅੱਜ ਨਹੀਂ ਅੱਜ ਆਪਾਂ ਨੂੰ ਇਹ ਕੰਮ ਕਰਨੇ ਆ ਖੇਤ ਆਪਾਂ ਪਹੁੰਚ ਚੁੱਕੇ ਹਾਂ ਅਤੇ ਰੇਂਜ ਰੋਵਰ ਦੇਖਦੇ ਹਾਂ ਉਹ ਇੱਥੇ ਹੀ ਛੱਡ ਗਿਆ ਹੋਣਾ ਅਤੇ ਰੇਂਜ ਰੋਵਰ ਨੂੰ ਲੈ ਕੇ ਬਾਈ ਲੈਸਟਰ ਨੂੰ ਦੇਣ ਜਾਣੀ ਆ ਰੇਂਜ ਰੋਵਰ ਅਤੇ ਆਪਾਂ ਆਪਣੇ ਖੇਤ ਦਾ ਸਾਰਾ ਹਾਲਾਤ ਇੱਥੇ ਪੂਰੇ ਵਧੀਆ ਗਏ ਬੱਲੇ ਆ ਟਰੈਕਟਰ ਨੂੰ ਇੱਥੇ ਲਾ ਦਿੰਦੇ ਹਾਂ ਟਾਲੀ ਦੇ ਥੱਲੇ ਬੱਲੇ ਝੋਟਾ ਆਪਣਾ ਕੋਈ ਚੈੱਕ ਕਰੋ ਤੁਸੀਂ ਆਪੇ ਬਈ ਇਹ ਮਾਰ ਲੈਣਗੇ ਹਲ ਹੁਲ ਬਾਈ ਅਤੇ ਆਪਾਂ ਦੇਖਦੇ ਹਾਂ ਘੈਂਟ ਆ ਨਾ ਗੱਲਬਾਤ ਬਈ ਅਤੇ ਇਹਦੀ ਕੋਈ ਮੋਡੀਫਿਕੇਸ਼ਨ ਕਰਾਉਣੀ ਆ ਤਾਂ ਉਹ ਵੀ ਕਮੈਂਟ ਕਰ ਦਿਓ ਤੁਸੀਂ ਛਤਰੀ ਛੁਤਰੀ ਹੁਣ ਲਵਾਉਣ ਦਾ ਟਾਈਮ ਆ ਗਿਆ ਕਿਉਂਕਿ ਠੰਡ ਹੋ ਗਈ ਨਾ ਅਤੇ ਦੇਖਦੇ ਹਾਂ ਬਈ ਰੇਂਜ ਰੋਵਰ ਪਹਿਲਾਂ ਉਹ ਵੀ ਮੁੰਡਾ ਬੈਨੀ ਜੱਟ ਨੂੰ ਕਿਹਾ ਸੀ ਕਿ ਰੇਂਜ ਰੋਵਰ ਬਾਈ ਇੱਥੇ ਛੱਡ ਆਪਣੇ ਖੇਤ ਛੱਡ ਜਾ ਕਿਉਂਕਿ ਸਾਡੇ ਕੋਲ ਟਾਈਮ ਹੈ ਨਹੀਂ ਕਿਉਂਕਿ ਵਾਪਸ ਆਪਾਂ ਨਹੀਂ ਤਾਂ ਫਿਰ ਉੱਥੇ ਸ਼ੋਰੂਮ 'ਚ ਜਾਣਾ ਪੈਣਾ ਸੀ ਬਾਈ ਆਪਾਂ ਨੂੰ ਅਤੇ ਦੇਖਦੇ ਹਾਂ ਓਏ ਹਾਏ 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 ਬੱਲੇ ਚੋਪਰ ਚੈੱਕ ਕਰੋ ਬਾਈ ਕਿਹਨੂੰ ਕਿਹਨੂੰ ਯਾਦ ਹੈ ਟੈਕਨੋ ਗੇਮਰਸ ਦੀ ਜਿਹੜੀ ਰੇਂਜ ਰੋਵਰ ਸੀ ਨਾ ਜਿਹੜੀ ਆਪਣੇ ਫਰੈਂਕਲੀ ਜੱਟ ਤੋਂ ਉਹਨੇ ਚੋਰੀ ਕਰਾਈ ਸੀ ਲੈਸਟਰ ਨੇ ਅਤੇ ਉਹੜੀ ਰੇਂਜ ਰੋਵਰ ਆਏ ਨੰਬਰ ਪਲੇਟ ਮਾਮੇ ਹੀਟ ਦੇ ਨੇ ਚੇਂਜ ਨਹੀਂ ਕੀਤੀ ਬਾਈ ਤੁਹਾਨੂੰ ਯਾਦ ਹੀ ਹੋਣਾ ਨੀਲੇ ਜਿਹੇ ਰੰਗ ਦੀ ਹੁੰਦੀ ਸੀ ਅਤੇ ਮਾਮੇ ਹੀਟ ਦੇ ਨੇ ਚਿੱਟੇ ਰੰਗ ਦੀ ਕਰਤੀ ਬਾਈ ਚੈੱਕ ਕਰੋ ਤੁਸੀਂ ਰੇਂਜ ਰੋਵਰ ਬੱਲੇ ਆ ਕਿੱਦਾਂ ਲੱਗੀ ਤੁਹਾਨੂੰ ਬਾਈ ਘੈਂਟ ਆ ਨਾ ਪੂਰੀ ਗੱਲਬਾਤ ਤੁਹਾਡੀ ਰੂਹ ਚੈੱਕ ਕਰੋ ਇੱਕ ਵਾਰੀ ਅੰਦਰੋਂ ਤੁਹਾਨੂੰ ਦਿਖਾ ਦਈਏ ਪੂਰੀ ਵਧੀਆ ਹੈਗੀ ਬੱਲੇ ਯਾਰ ਪੂਰਾ ਹੀ ਮਤਲਬ ਕਹਿੰਦੇ ਹੁੰਦੇ ਆ ਨਾ ਚੇਂਜ ਕਰਤਾ ਕੰਮ ਬਾਈ ਅਤੇ ਹੁਣ ਬਾਈ ਜਿਹੜਾ ਕੰਮ ਆਪਣਾ ਗਾ ਆਪਾਂ ਇਹ ਗੱਡੀ ਨੂੰ ਉੱਥੇ ਛੱਡ ਕੇ ਆਉਣਾ ਉਹਦੇ ਕੋਲ ਬਿਨਾਂ ਕੋਈ ਤੂੜੇ ਤਾੜੇ ਕਿਹਦੇ ਕੋਲ ਆਪਣੇ ਚਾਚੇ ਲੈਸਟਰ ਕੋਲ ਤੁਹਾਨੂੰ ਵੀ ਪਤਾ ਬਾਈ ਅਤੇ ਉਹਨੇ ਆ ਗੱਡੀ ਚੋਰੀ ਕਰਾਈ ਸੀਗੀ ਪਰ ਕਿਸੇ ਨੂੰ ਦੱਸਿਓ ਨਾ ਬਾਈ ਕਿ ਇਹ ਉਹਦੀ ਗੱਡੀ ਆ ਪਾਸੇ ਹਟ ਜਾਓ ਭਰਾਵੋ ਹੁਣ ਤੁਸੀਂ ਕਹੋਗੇ ਬਾਈ ਇਹਨੂੰ ਕਾਲਾ ਰੰਗ ਕਰਾ ਲਓ ਜਾਓ ਕਰਾਉਣ ਬਾਈ ਇਹ ਆਪਣੀ ਗੱਡੀ ਨਹੀਂ ਯਾਰ ਇਹ ਲੈਸਟਰ ਦੀ ਗੱਡੀ ਆ ਮਤਲਬ ਉਹਨੇ ਚੋਰੀ ਕਰਾਈ ਸੀ ਆਪਾਂ ਤੋਂ ਨਹੀਂ ਫਰੈਂਕਲੀ ਜੱਟ ਤੋਂ ਅਤੇ ਆਪਣਾ ਜਿਹੜਾ ਕੰਮ ਅੱਜ ਦਾ ਆਪਾਂ ਉਹਨੂੰ ਦੇਣ ਜਾਣੀ ਆ ਵਾਪਸ ਇਹ ਗੱਡੀ ਕਿਉਂਕਿ ਮੋਡੀਫਾਈ ਆਪਾਂ ਕਰ ਦਿੱਤੀ ਆ ਬੈਨੀ ਜੱਟ ਨੇ ਮੋਡੀਫਾਈ ਇਹ ਗੱਡੀ ਨੂੰ ਕਰਤਾ ਬਾਈ ਅਤੇ ਅੱਜ ਦਾ ਜਿਹੜਾ ਹੁਣ ਆਪਣਾ ਮੁੱਦਾ ਹੈਗਾ ਮੇਨ ਪਾਸੇ ਗੱਡੀ ਨੂੰ ਆਪਾਂ ਛੱਡ ਆਈਏ ਕਿਉਂਕਿ ਪੁਲਿਸ ਵੀ ਚੱਪੇ ਚੱਪੇ 'ਤੇ ਫਿਰਦੀ ਆ ਬਾਈ ਗੱਡੀ ਦੀ ਆਵਾਜ਼ ਬਾਹਲੀ ਭੈਣ ਆਏ ਮੀਟਰ ਮੂਟਰ ਜਿੱਦਾਂ ਤੁਸੀਂ ਦੇਖ ਸਕਦੇ ਹੋ ਨਾ ਬੱਲੇ ਯਾਰ ਉਹਨੂੰ ਹੌਲੀ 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 ਲਓ ਬਈ ਜ਼ਿਆਦਾ ਟਾਈਮ ਖਰਾਬ ਕੀਤੇ ਹੁਣ ਆਪਾਂ ਉਹਨੇ ਆਪਣੇ ਚਾਲੇ ਪਹਾੜ ਦੇ ਉੱਤੇ ਅਤੇ ਇਹ ਗੱਡੀ ਠੁਕਣੀ ਵੀ ਨਹੀਂ ਚਾਹੀਦੀ ਬਾਈ ਪਰ ਮੈਨੂੰ ਇਹ ਨਹੀਂ ਸਮਝ ਲੱਗੀ ਉਹ ਮਾਮਾ ਹੀਰ ਦਾ ਥੱਲੇ ਆ ਕੇ ਵੀ ਗੱਡੀ ਲੈ ਸਕਦਾ ਸੀ ਬਾਈ ਪਤਾ ਨਹੀਂ ਉਹਨੇ ਪਹਾੜ ਦੇ ਉੱਤੇ ਕਿਉਂ ਸੱਦਿਆ ਆਪਾਂ ਨੂੰ ਪਰ ਇਸੇ ਬਹਾਨੇ ਆਪਾਂ ਉਹ ਕਰ ਲਾਂਗੇ ਬਾਈ ਕੀ ਕਹਿੰਦੇ ਹੁੰਦੇ ਆ ਇਹਦੀ ਆਫ ਰੋਡਿੰਗ ਟੈਸਟਿੰਗ ਕਰ ਲਾਂਗੇ ਅਤੇ ਨਹੀਂ ਕੀ ਲੱਗਦਾ ਤੁਹਾਨੂੰ ਕੁੱਤੇ ਆ ਪਾਸੇ ਵਾਲੇ ਦਾ ਭਰਾਵਾ ਮਾਰ ਲਾਂਗੇ ਉਹ ਪਾਸੇ ਪਰ ਬਾਈ ਉਹ ਦਰਖਤ ਹੀ ਦਰਖਤ ਹੋਏ ਪਏ ਆ ਯਾਰ ਦੇਖੋ ਤਾਂ ਸਹੀ ਬਾਈ ਕਿੱਦਾਂ ਦਾ ਜਵਾਰਡਮੈਂਟ ਲੱਗਦਾ ਤੁਹਾਨੂੰ ਪੂਰੇ ਮਤਲਬ ਜੰਗਲ ਵਾਲੀ ਕਾਰਵਾਈ ਕੀਤੀ ਪਈ ਆ ਬਾਬੇ ਤੁਹਾਡੀ ਰੋਲਾਂ ਹੋਈਆਂ ਪਈਆਂ ਮੇਰੇ ਵੀਰੇ ਜੰਗਲੀ ਜੰਗਲ ਹੋਇਆ ਪਿਆ ਰਹੇ ਦੁਆਲੇ ਅਤੇ ਮੈਂ ਵੀ ਕਾਫੀ ਟਾਈਮ ਬਾਅਦ ਆਇਆ ਤੁਹਾਨੂੰ ਵੀ ਪਤਾ ਪਰ ਇਹ ਗੱਡੀ 'ਚ ਇੰਨੀ ਪਾਵਰ ਤਾਂ ਹੈਗੀ ਹੈ ਬਾਈ ਆਰਾਮ ਨਾਲ ਹੀ ਇਹ ਤੁਰ ਜਾਣੀ ਹੈ ਉੱਪਰ ਪਰ ਕੋਈ ਪਤਾ ਨਹੀਂ ਯਾਰ ਇਹ ਤਾਂ ਉੱਥੇ ਜਾ ਕੇ ਪਤਾ ਲੱਗੂਗਾ ਪਰ ਫਿਲਹਾਲ ਆਪਾਂ ਲੈ ਜਾਂਦੇ ਹਾਂ ਅਤੇ ਬਾਕੀ ਮੇਰੇ ਭਰਾ ਰੇਂਜ ਰੋਵਰ ਦੇ ਫੈਨ ਅਤੇ ਆਪਣੇ 855 ਝੋਟੇ ਵਾਲੇ ਇਹ ਕਿੱਦਾਂ ਲੱਗੇ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਅਤੇ ਲਾਈਕ ਜ਼ਰੂਰ ਕਰ ਦਿਓ ਬਾਈ ਪਰ ਅਤੇ ਗ੍ਰਾਫਿਕਸ ਗੇਮ ਤਾਂ ਬਾਈ ਅਰੇ ਬਾਈ ਤਾਂ ਨੈਕਸਟ ਲੈਵਲ ਆ ਨਾ ਬਾਈ ਲਓ ਹੁਣ ਤੁਹਾਡਾ ਜ਼ਿਆਦਾ ਟਾਈਮ ਨਹੀਂ ਖਰਾਬ ਕਰਦਾ ਬਾਈ ਮੈਂ ਨਾ ਪਹਾੜ ਦੇ ਉੱਤੇ ਨੇੜੇ 'ਚ ਜਾਵੜਾ ਫਿਰ ਤੁਹਾਨੂੰ ਦਿਖਾਉਂਦਾ ਅਰੇ ਯਾਰ ਦਰਖਤ ਜ਼ਿਆਦਾ ਹੀ ਹੋਏ ਪਏ ਅਤੇ ਲਓ ਵੀ ਮੁੰਡਾ ਕਰਦੇ ਕਰਾਉਂਦੇ ਆਪਾਂ ਪਹਾੜ ਦੇ ਉੱਤੇ ਤਾਂ ਜਾਈ ਜਾਂਦੇ ਹਾਂ ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਪਿਛਲੀ ਵਾਰੀ ਕੀ ਹੋਇਆ ਸੀ ਇੱਥੇ ਕਿਹੜੀ ਗੱਡੀ ਸੀ ਉਹ ਜਿਹੜੀ ਤਿਲਕ ਗਈ ਸੀ ਉਹ ਕਿਹਨੂੰ ਯਾਦ ਆ ਬਾਬੇ ਅਤੇ ਅੱਜ ਸ਼ੁਕਰ ਕਰੋ ਤੁਸੀਂ ਮੌਸਮ ਇੱਥੇ ਬਹੁਤ ਵਧੀਆ ਬਾਈ ਪਿਛਲੀ ਵਾਰੀ ਤਾਂ ਇੱਥੇ ਗਾਰਾ ਬਹੁਤ ਸੀਗਾ ਤਾਂ ਕਰਕੇ ਕਰੂਲਾਂ ਹੋਈਆਂ ਸੀ ਪਰ ਗੱਡੀ ਵੀ ਅੱਜ ਕਹਿੰਦੇ ਬਾਈ ਰੇਂਜ ਰੋਵਰ ਆ ਬਾਬੇ ਮਾੜੀ ਮੋਟੀ ਗੱਡੀ ਨਹੀਂ ਸਿਰਾ ਗੱਡੀ ਆਏ ਅਤੇ ਭਲਾ ਦੀ ਗਾਰਾ ਹੁੰਦਾ ਇਹਨੇ ਤਾਂ ਉੱਦਾਂ ਹੀ ਚੜ੍ਹ ਜਾਣਾ ਸੀ ਝੋਟੇ ਅਤੇ ਲਓ ਬਈ ਮੁੰਡੇ ਹੁਣ ਆਪਾਂ ਪਹੁੰਚਣ ਵਾਲੇ ਹਾਂ ਵੈਸੇ ਨਹੀਂ ਪਹੁੰਚਣ ਵਾਲੇ ਤਾਂ ਹੈ ਨਹੀਂ ਹਜੇ ਤਾਂ ਦੂਰ ਆ ਯਾਰ ਹਜੇ ਤਾਂ ਰੇਂਜ ਰੋਵਰ ਦੀ ਕੀ ਕਹਿੰਦੇ ਹੁੰਦੇ ਆ ਪੂਰੀ ਹਜੇ ਇਹਦੀ ਪਾਵਰ ਪੂਵਰ ਦਾ ਪਤਾ ਲੱਗੂਗਾ ਕਿੱਦਾਂ ਚੜ੍ਹਦੀ ਹੈ ਕਿੱਦਾਂ ਨਹੀਂ ਲੋ ਗੇਅਰ 'ਚ ਚੜ੍ਹਾਵਾਂਗੇ ਕਿਉਂਕਿ ਭੱਜਦੀ ਵੀ ਬਹੁਤ ਹੈ ਆ ਦੇਖੋ ਆਰਾਮ ਨਾਲ ਬਾਈ ਮੰਨ ਰਹੇ ਹਾਂ ਇੱਦਾਂ ਹੁੰਦੀ ਗੱਲਬਾਤ ਬਾਈ
ਆਪ ਮੈਨੂੰ ਯਾਦ ਨਹੀਂ ਯਾਰ ਆਪਾਂ ਕਿਹੜੀ ਗੱਡੀ ਲੈ ਕੇ ਆਏ ਸੀ ਲਾਸਟ ਟਾਈਮ ਇੱਥੇ ਉਹ ਕਿੰਨੀ ਚਲਕਦੀ ਸੀ ਮੈਨੂੰ ਲੱਗਦਾ ਫੋਰਚੂਨਰ ਸੀ ਤੇ ਕਿਹੜੀ ਸੀ ਯਾਰ ਪਤਾ ਨਹੀਂ ਯਾਰ ਜੇ ਤੁਹਾਨੂੰ ਯਾਦ ਆ ਭਾਈ ਕਮੈਂਟ ਜ਼ਰੂਰ ਕਰਿਓ ਮੇਰੇ ਦਿਮਾਗ 'ਚੋਂ ਨਿਕਲ ਗਈ ਉਹ ਔਰ ਸਿਰਾ ਗੱਲਬਾਤ ਯਾਰ ਪਰ ਤੁਹਾਨੂੰ ਕੀ ਲੱਗਦਾ ਬਾਈ ਜੇ ਆਹ ਰੇਂਜ ਰੋਵਰ ਦਾ ਟੋਚਨ ਆਪਾਂ ਆਪਣੇ ਟਰੈਕਟਰ ਨਾਲ ਕਰਾਇਆ ਜਾਵੇ ਤਾਂ ਕੀ ਜਿੱਤੂਗਾ ਮਤਲਬ ਇਹ ਜਿੱਤ ਜੂਗੀ ਟਰੈਕਟਰ ਦੇ ਮੁਕਾਬਲੇ ਕਿ ਟਰੈਕਟਰ ਜਿੱਤੂਗਾ ਬਾਈ ਤੁਹਾਨੂੰ ਕੀ ਲੱਗਦਾ ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਵੇਖੋ ਯਾਰ ਕਦੋਂ ਦੇ ਤੁਰੇ ਹਾਂ ਆਪਾਂ ਸੂਰਜ ਵੀ ਛਿਪਣ ਵਾਲਾ ਹੈਗਾ ਟਾਈਮ ਬਹੁਤ ਜ਼ਿਆਦਾ ਹੋਇਆ ਪਿਆ ਪਰ ਟਾਈਮ ਤੋਂ ਪਹਿਲਾਂ ਪਹਿਲਾਂ ਬਾਈ ਆਪਾਂ ਇਹ ਕੰਮ ਕਰ ਲਈਏ ਪਰ ਇਹ ਗੱਡੀ ਚਲਾਉਣ ਦਾ ਸਵਾਦ ਹੀ ਵੱਖਰਾ ਮੇਰੇ ਵੀਰੇ ਉਹ ਗੱਡੀ ਚਲਾਉਣ ਦਾ ਸਵਾਦ ਹੀ ਵੱਖਰਾ ਬਾਈ ਉਹ ਵੀ ਖਾਸ ਕਰ ਪਹਾੜਾਂ ਦੇ ਉੱਤੇ ਚੈੱਕ ਕਰੋ ਤੁਸੀਂ ਵਿਊ ਦਿਖਾਵਾਂ ਤੁਹਾਨੂੰ ਇੱਥੇ ਚੈੱਕ ਕਰੋ ਮੰਨਦੇ ਆ ਬਈ ਟੈਕਨੋ ਗੇਮਰਸ ਦੀ ਗੱਡੀ ਆ ਵਾ ਕਿੱਧਰ ਪਾਈ ਪਈ ਬਾਈ ਪੱਲੇ ਯਾਰ ਰੇਂਜ ਰੋਵਰ ਆ ਚੋ ਰੇਂਜ ਰੋਵਰ ਤਾਂ ਰੇਂਜ ਰੋਵਰ ਹੀ ਆ ਫਿਰ ਬਾਬੇ ਉਹ ਤੋਂ ਮੋਡੀਫਾਈ ਵੀ ਕੀਤੀ ਪਈ ਆ ਇਹਦੂ ਪਹਿਲਾਂ ਵੀ ਹੁਣ ਜ਼ਿਆਦਾ ਹੀ ਹਨੇਰਾ ਹੋ ਜਾਏ ਨਾ ਮੈਂ ਮਾੜੀ ਕਿ ਸਪੀਡ ਖਿੱਚਾਂ ਅਤੇ ਉਹਨੂੰ ਦਿੰਦੇ ਹਾਂ ਪਹਾੜ ਦੇ ਉੱਤੇ ਉਹ ਮਾਮਾ ਹੀਰ ਦਾ ਆਪਣੀ ਵੇਟ ਕਰੀ ਜਾਂਦਾ ਸਟੇਅਰਿੰਗ ਇਹਦਾ ਬਹੁਤ ਹੈਵੀ ਆ ਬਾਈ ਆ ਰੇਂਜ ਰੋਵਰ ਦਾ ਯਾਰ ਬੁਲਾ ਦੇਖੋ ਇੱਥੇ ਮੇਰਾ ਸਟੇਅਰਿੰਗ ਕੰਬੀ ਜਾਂਦਾ ਇੱਧਰ ਤੁਹਾਡੀ ਔਖੀ ਆ ਚੱਲਣੀ ਉਹ ਗੱਡੀ ਪਹਾੜ ਦੇ ਉੱਤੇ ਲਓ ਵੀ ਉੱਤੋਂ ਮੌਸਮ ਦੇਖੋ ਯਾਰ ਪੀਲਾ ਪੀਲਾ ਹੋਇਆ ਪਿਆ ਕਿਉਂਕਿ ਸੂਰਜ ਛਿਪਣ ਵਾਲਾ ਹੈਗਾ ਥੋੜ੍ਹਾ ਕੁ ਟਾਈਮ ਹੋਰ ਆ ਬਾਅਦ ਤਾਂ ਹੋ ਜਾਣਾ ਹਨੇਰਾ ਅਤੇ ਲਓ ਵੀ ਪਰ ਚਲਾਉਣੀ ਵਧੀਆ ਲੱਗਦੀ ਹੈ ਚੈੱਕ ਕਰੋ ਯਾਰ ਪੀਲੀ ਪੀਲੀ ਪਹਾੜ ਲੱਗਦੀ ਪਈ ਆ ਇਹ ਕੋਈ ਕਲਰ ਨਹੀਂ ਪਾਈ ਹੈ ਸੂਰਜ ਪੈਂਦਾ ਪਿਆ ਇੱਧਰ ਚੈੱਕ ਕਰੋ ਸੂਰਜ ਉੱਧਰ ਆ ਉਹ ਛਿਪਣ ਵਾਲਾ ਹੈਗਾ ਇੱਧਰਲੇ ਪਾਸੇ ਸਿਟੀ ਆ ਸੋ ਤਾਂ ਕਰਕੇ ਉਹ ਜਿਹੇ ਰੰਗ ਜਿਹੇ ਹੋਏ ਪਏ ਆ ਪਰ ਸਾਨੂੰ ਕੋਈ ਚੱਕਰ ਨਹੀਂ ਆ ਜਿਓ ਬਾਈ ਪਹੁੰਚ ਗਿਆ ਅਤੇ ਪੁੱਛਦੇ ਹਾਂ ਇੱਥੇ ਸਾਨੂੰ ਪਹਾੜ ਦੇ ਉੱਤੇ ਕਿਉਂ ਸੱਦਿਆ ਯਾਰ ਫਿਰ ਕੀ ਚੱਕਰ ਸੀ ਮੈਨੂੰ ਤਾਂ ਲੱਗਦਾ ਬਾਈ ਉਹਨੇ ਤਾਂ ਸੱਦਿਆ ਆਪਣੇ ਨੂੰ ਪਹਾੜ ਦੇ ਉੱਤੇ ਕਿਉਂਕਿ ਉਹਨੇ ਗੱਡੀ ਦੀ ਪਾਵਰ ਪੂਵਰ ਚੈੱਕ ਕਰ ਲਈ ਸੀ ਆਪਣੇ ਤੋਂ ਸੋ ਤਾਂ ਕਰਕੇ ਬਾਕੀ ਦੇਖਦੇ ਕਿੱਥੇ ਖੜਾ ਮਾਮਾ ਹੀਰ ਦਾ ਕਿੱਥੇ ਖੜਾ ਬਾਈ ਉਹ ਹੁਣ ਲਓ ਵੀ ਮੁੰਡੇ ਉਹ ਦੇਖਦੇ ਆ ਉਹਨੂੰ ਕਿੱਥੇ ਖੜਾ ਹੈਗਾ ਮਾਮਾ ਹੀਰ ਦਾ ਖੜਾ ਤਾਂ ਇੱਥੇ ਹੀ ਹੋਣਾ ਚਾਹੀਦਾ ਓਏ ਹੋਏ ਆਹ ਖੜਾ ਬਾਈ ਚੈੱਕ ਕਰੋ ਤੁਸੀਂ ਤੇ ਉੱਧਰ ਵੇਖੋ ਯਾਰ ਮੌਸਮ ਵੀ ਪੂਰਾ ਮਤਲਬ ਕਹਿੰਦੇ ਨਹੀਂ ਹੁੰਦੇ ਸੂਰਜ ਪੂਰਾ ਛਿਪ ਗਿਆ ਕਿਉਂਕਿ ਮਾਮਾ ਹੀਰ ਦਾ ਪਤਾ ਨਹੀਂ ਆਪਣੀ ਗਰਲਫ੍ਰੈਂਡ ਨਾਲ ਆਇਆ ਪਤਾ ਨਹੀਂ ਕਿੱਦਾਂ ਆਇਆ ਬਾਈ ਆਪਾਂ ਰੇਂਜ ਰੋਵਰ ਨੂੰ ਇੱਥੇ ਲਾ ਦਿੰਦੇ ਹਾਂ ਅਤੇ ਆਏ ਹਾਏ ਹਾਏ ਆਹ ਵਾਲੀ ਗੱਡੀ 'ਤੇ ਆਇਆ ਬਾਈ ਚੈੱਕ ਕਰੋ ਇਹਨਾਂ ਦੀ ਗੱਡੀ ਸ਼ਾਬਾਸ਼ ਅਤੇ ਕਿਹੜਾ ਸੁਖਵੀਰ ਸਿੰਘ ਨਹੀਂ ਰੀਸਾਂ ਤੇਰੀਆਂ ਬਾਈ ਤੂੰ ਵੀ ਪੂਰੇ ਟਾਈਮ 'ਤੇ ਸਬਸਕ੍ਰਾਈਬ ਕੀਤਾ ਅਤੇ ਆਹ ਖੜੀ ਬਾਈ ਆਪਣੀ ਰੇਂਜ ਰੋਵਰ ਇਹਨੂੰ ਦਿੰਦੇ ਹਾਂ ਝੋਰਨੂ ਨੂੰ ਹੁਣ ਅਤੇ ਤੋਂ ਪੁੱਛਦੇ ਹਾਂ ਮਤਲਬ ਗੱਲ ਕੀ ਸੀ ਯਾਰ ਅੱਜ ਬਾਈ ਉਹ ਵੀ ਮੁੰਡੇ ਉਹ ਆਪਣੀ ਲੈਸਟਰ ਨਾਲ ਗੱਲ ਹੋ ਚੁੱਕੀ ਹੈ ਲੈਸਟਰ ਕਹਿੰਦਾ ਇਹ ਗੱਡੀ ਦੀ ਬਸ ਪਾਵਰ ਚੈੱਕ ਕਰਨ ਲਈ ਤੈਨੂੰ ਇੱਥੇ ਸੱਦਿਆ ਸੀ ਪਰ ਕੋਈ ਨਾ ਕਹਿੰਦਾ ਤੇਰੇ ਲਈ ਵੀ ਸਰਪ੍ਰਾਈਜ਼ ਹੈਗਾ ਟੈਨਸ਼ਨ ਨਹੀਂ ਲੈਣੀ ਤੂੰ ਅਤੇ ਇਹ ਕੰਮ ਤਾਂ ਵੈਸੇ ਬਾਈ ਫਰੈਂਕਲੀ ਜੱਟ ਦਾ ਸੀ ਯਾਰ ਤੁਹਾਨੂੰ ਜ਼ਿਆਦਾ ਪਤਾ ਹੀ ਹੈ ਹੈ ਨਾ ਕਿਉਂਕਿ ਉਹਨੇ ਚੋਰੀ ਕੀਤਾ ਸੀ ਆਪਣਾ ਡਰਾਈਵਰ ਜੱਟ ਤਾਂ ਨਹੀਂ ਕਰਦਾ ਅਤੇ ਆਪਾਂ ਬਸ ਇਹਨੂੰ ਆਹ ਮੋਡੀਫਾਈ ਕਰਕੇ ਦਿੱਤੀ ਆ ਗੱਡੀ 'ਚ ਤਾਂ ਤੁਸੀਂ ਦੇਖ ਸਕਦੇ ਹਾਂ ਰੇਂਜ ਰੋਵਰ ਅਤੇ ਇਹਨੇ ਹੁਣ ਮੈਨੂੰ ਦੱਸਿਆ ਯਾਰ ਕੀ ਇੱਕ ਮਤਲਬ ਤੇਰੇ ਲਈ ਵੀ ਕੰਮ ਆ ਉਹ ਹੁਣ ਕੰਮ ਪਤਾ ਨਹੀਂ ਕੀ ਹੋਊਗਾ ਬਾਈ ਇਹ ਤਾਂ ਮੈਨੂੰ ਵੀ ਨਹੀਂ ਪਤਾ ਅਤੇ ਕਹਿੰਦਾ ਕੱਲ੍ਹ ਪਰਸੋਂ ਨੂੰ ਜਦੋਂ ਤੇਰੇ ਕੋਲ ਵਿਹਲਾ ਹੋਇਆ ਤੂੰ ਮੈਂ ਕਿਹਾ ਆ ਜੀ ਪਰ ਮੈਂ ਕਿਹਾ ਬਾਈ ਹਜੇ ਤਾਂ ਅਸੀਂ ਵਿਹਲੇ ਨਹੀਂ ਕਿਉਂਕਿ ਅਸੀਂ ਆਪਣਾ ਜਿਹੜਾ ਮੋਟਰਸਾਈਕਲ ਮੋਡੀਫਾਈ ਕਰਨਾ ਦਿੱਤਾ ਸੀ ਉਹ ਸਾਡਾ ਹੋ ਗਿਆ ਉਹ ਲੈ ਕੇ ਆਉਣਾ ਗਾ ਅਤੇ ਬਾਈ ਦੇਖਦੇ ਹਾਂ ਅਗਲੇ ਹਫ਼ਤੇ ਤੱਕ ਇਹਦੇ ਕੋਲ ਵੀ ਜਾਂਦੇ ਹਾਂ ਅਤੇ ਉਦੋਂ ਪਹਿਲਾਂ ਫਿਰ ਓਏ ਹਾਏ ਉਦੋਂ ਪਹਿਲਾਂ ਅਸੀਂ ਜਾਣਾ ਬਾਈ ਆਪਣਾ ਮੋਟਰਸਾਈਕਲ ਚੱਕਣ ਬਾਈ ਅਤੇ ਬਾਬੇ ਅੱਜ ਦਾ ਐਪੀਸੋਡ ਤੁਹਾਨੂੰ ਕਿੱਦਾਂ ਲੱਗਿਆ ਇੱਕ ਵਾਰੀ ਕਮੈਂਟ ਅਤੇ ਲਾਈਕ ਜ਼ਰੂਰ ਕਰ ਦਿਓ ਅਤੇ ਮਿਲਦੇ ਹਾਂ ਤੁਹਾਨੂੰ ਫਿਰ ਆਪਾਂ ਅਗਲੇ ਐਪੀਸੋਡ ਵਿੱਚ ਤਦ ਤੱਕ ਮੈਂ ਡਰਾਈਵਰ ਨੂੰ ਲੈ ਕੇ ਜਾਂਦਾ ਬਾਈ ਸ਼ਹਿਰ ਵੱਲ ਨੂੰ ਕਿਉਂਕਿ ਆਪਾਂ ਚੱਕਣਾ ਆਪਣਾ ਮੋਟਰਸਾਈਕਲ ਬਾਈ ਤੁਹਾਨੂੰ ਦਿਖਾਵਾਂਗੇ ਸਪਲੈਂਡਰ ਕਿੱਦਾਂ ਮੋਡੀਫਾਈ ਕੀਤਾ ਓਕੇ ਬਾਈ ਅਤੇ ਆਹ ਦੇਖੋ ਬਾਈ ਚਲੋ ਓਕੇ ਬਾਈ ਰੱਬ ਰਾਖਾ